ਇਹ ਗੱਡੀ ਆ ਸਵਿਫਟ ਡਿਜ਼ਾਇਰ। ਇਹ ਥੱਲੋਂ ਖੜਕਾ ਕਰਦੀ ਆ ਸਸਪੈਂਸ਼ਨ ਤੋਂ। ਆ ਗਿਆ ਰਬੜਾਂ ਇਹਦੀਆਂ ਖਰਾਬ ਹੋਈਆਂ ਹੋਣਾ। ਇਹ ਗਾਡਰੀ ਥੱਲੇ ਲਾਉਣੇ ਆ, ਲਾ ਕੇ ਫਿਰ ਰਬੜਾ ਰੋੜਾ ਵੇਨੇ ਪਾ ਦੇਂਗੇ ਨਵੀਆਂ। ਨਾਟ ਨੂਟ ਆਪਾਂ ਖੋਲਤੇ ਆ, ਥੱਲੇ ਵੀ ਖੋਲਦੇ ਇੱਧਰੋਂ ਵੀ। ਉਹ ਜੈਕ ਲਾਤਾ ਗਾਡਰੀ ਥੱਲੇ ਲਾ ਕੇ। ਚੱਲ ਕਰ ਢਿੱਲਾ, ਜੈਕ ਢਿੱਲਾ ਕਰ। ਕਰਦੇ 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 ਉਹ ਪਰੋਂ ਵੇਖ ਤਾਂ ਸਲਾਂਸਰ ਦੀ ਉਹ ਅੜੀ ਹੋਣੀ ਆ ਪਰੇ, ਰਬੜ ਦੀ ਵੇਖ ਮਤਲਬ। ਲੈ ਕੇ ਥੱਲੇ ਕੱਢ ਲਈ ਤਾਂ ਬਾਹਰ ਕੱਢ ਦਾਂਗੇ ਨਾ। ਅੱਡੀ ਬਾਹਰ ਕੱਢ ਰਹੀ ਆਪਾਂ। ਆ ਰਬੜਾ ਇੱਥੇ ਆ ਵੇ ਖੜਕਦੇ ਆ, ਖੜਕਾ ਬੜਾ ਹੁੰਦਾ ਇਹਦਾ ਅੰਦਰ। ਸਟੀਅਰਿੰਗ ਖੋਲ ਦੇਂਗੇ ਉੱਤੋਂ, ਫਿਰ ਥੱਲੇ ਰਬੜਾ ਖੋਲ ਲਾਂਗੇ। ਆ ਵੀ ਖੋਲ ਦੇ। ਦੂਜਾ ਫਿਰ ਪਰਲਾ ਛੱਡ ਦੇ। ਚੱਕ ਦੇ ਸਟੀਅਰਿੰਗ ਨੂੰ, ਚੱਕ। ਯਾਰ ਬੜਾ ਖਰਾਬ ਹੋ ਗਿਆ। ਇਹ ਖੜਕਾ ਕਰਦੀਆਂ ਨਾ, ਖੋਲ ਦੇਣਾ। न्यूट्रलिंग हो जाना। अच्छा बदल फिर नवियां पा देंगे। पुरानियां रबड़ा कितना बोर खुला है बच्चों में। कितना खुला हो गया पिया पिया तां खड़कदी है। अंदर खड़का बहुत आउंदा गड्डी दे विच। पा देंगे ਆਪਾਂ ਦੋਨੇ। ਇੱਦਾਂ ਪਏ ਨੇ ਇੱਥੇ।
ਲੱਗ ਜਾਣਗੇ। ਟਾਈਟ ਕਰ ਦੇਣਾ ਆਪਾਂ। ਹੋਰ ਟਾਈਟ ਕਰਦੇ ਆਪਾਂ। ਹੁਣ ਆਪਾਂ ਸਟੀਅਰਿੰਗ ਲਾ ਦਾਂਗੇ ਉੱਤੇ ਦੇ। ਸਟੀਅਰਿੰਗ ਸਹੀ ਆ, ਭੂਰਾ ਨਹੀਂ ਖੜਕਦਾ ਇਹ, ਕੱਲੀਆਂ ਰਬੜਾਂ ਦਾ ਹੀ ਨੁਕਸ ਸੀਗਾ ਆਹ। ਸਟੀਅਰਿੰਗ ਓਕੇ ਆ, ਇਦਾਂ ਲਾ ਦਾਂਗੇ ਆਪਾਂ ਇਹ। ਚੱਲ ਲਾ ਦੇ ਸਟੀਅਰਿੰਗ ਲਿਆ। ਲਾ ਦਾਂਗੇ ਬੋਲਟ ਬਾਲਟ ਦੇ ਸਾਰਾ ਕੁਛ। ਬੋਲਟ ਟਾਈਟ ਕਰਦੇ ਆਪਾਂ। ਹੁਣ ਆਪਾਂ ਗਾਡਰੀ ਚੜਾ ਦਿਆਂਗੇ, ਸਾਰਾ ਕੁਛ ਓਕੇ ਆ। ਲੱਗ ਗਈ ਗਾਡਰੀ, ਓਕੇ ਕੰਮ। ਬੋਲਟ ਬਾਲਟ ਟਾਈਟ ਕਰਤੇ।